ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੀ ਹਿਸਟਰੀ ਦਾ ਛੋਟਾ ਜਿਹਾ ਟੌਪਿਕ ਪੜ੍ਹਨ ਜਾ ਰਹੇ ਹਾਂ। ਉਹ ਹੈਗਾ ਜੀ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਖੇਤਰ ਅਤੇ ਖੋਜਕਰਤਾ। ਠੀਕ ਹੈ ਜੀ, ਕਿ ਹੜੱਪਾ ਸੱਭਿਅਤਾ ਨਾਲ ਜਿਹੜੇ ਕੇਂਦਰ ਸੀ ਕਿਹੜੇ ਸੀ ਜੀ, ਉਹਦੀ ਖੋਜ ਕਰਤਾ ਕੌਣ ਸੀ ਅਤੇ ਖੋਜ ਕਰੀ ਕਦੋਂ ਗਈ ਸੀ। ਠੀਕ ਹੈ ਜੀ, ਇਹ ਤਿੰਨੇ ਚੀਜ਼ਾਂ ਬਾਰੇ ਪੜ੍ਹਾਂਗੇ ਜੀ ਆਪਾਂ ਅੱਜ। ਸਭ ਤੋਂ ਪਹਿਲਾਂ ਹੈਗੀ ਜੀ ਹੜੱਪਾ ਸੱਭਿਅਤਾ। ਠੀਕ ਹੈ ਜੀ, ਉਸਦੀ ਜਿਹੜੀ ਖੋਜ ਕੀਤੀ ਹੈ ਜੀ ਦਇਆ ਰਾਮ ਸਾਹਨੀ ਨੇ ਕੀਤੀ ਹੈ। ਠੀਕ ਹੈ, ਉਹ ਕਦੋਂ ਕੀਤੀ ਹੈ ਜੀ 1921 ਦੇ ਵਿੱਚ। ਨੈਕਸਟ ਹੈਗਾ ਜੀ ਮੋਹਨਜੋਦੜੋ, R.D. ਬੈਨਰਜੀ ਨੇ ਖੋਜ ਕੀਤੀ ਹੈ ਜੀ ਇਹਦੀ, ਅਤੇ 1922 ਵਿੱਚ ਕੀਤੀ ਹੈ। ਸੁਤਕਾਗੇਨਡੋਰ, ਆਰਲ ਸਟਾਈਲ, ਠੀਕ ਹੈ ਜੀ 1927 ਨੂੰ। ਚੁਨਹੁਦੜੋ, ਗੋਪਾਲ ਮਜੂਮਦਾਰ 1931। ਰੰਗਪੁਰ ਦੀ ਜੀ ਮਾਧੋ ਸਰੂਪ ਵਤਸ ਅਤੇ ਰੰਗਨਾਥ ਰਾਵ 1931 ਤੋਂ 53। ਠੀਕ ਹੈ ਜੀ। ਰੋਪੜ ਯਗਦੱਤ ਸ਼ਰਮਾ 1953। ਲੋਥਲ ਰੰਗਨਾਥ ਰਾਵ 1954। ਆਲਮਗੀਰਪੁਰ ਯਗਦੱਤ ਸ਼ਰਮਾ 1958। ਕਾਲੀਬੰਗਾ ਬਰਜਵਾਸੀ ਲਾਲ 1961। ਸੁਰਕੋਟੜਾ ਜਗਪਤੀ ਜੋਸ਼ੀ 1967। ਬਨਵਾਲੀ ਰਵਿੰਦਰ ਸਿੰਘ ਬਿਸ਼ਟ 1973। ਹਾਂਜੀ, ਇਸ ਤਰ੍ਹਾਂ ਹੜੱਪਾ ਸੱਭਿਅਤਾ ਦੇ ਖੇਤਰਾਂ ਬਾਰੇ ਜੀ ਆਪਾਂ ਦੇਖਿਆ। ਇਹਨਾਂ ਦੇ ਖੇਤਰ ਕਿਹੜੇ ਸੀ ਜੀ, ਖੋਜਕਰਤਾ ਕਿਹੜੇ ਸੀ ਅਤੇ ਕਿੰਨੇ ਇਸ ਵਿੱਚ ਕੀਤੀ ਗਈ ਸੀ ਇਹਨਾਂ ਦੀ ਖੋਜ ਜੀ। ਹੋਪਸ ਤੁਹਾਨੂੰ ਇਹ ਛੋਟਾ ਜਿਹਾ ਟੌਪਿਕ ਸਮਝ ਆਇਆ ਹੋਊਗਾ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਪਲੀਜ਼ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਿਓ ਅਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਥੈਂਕ ਯੂ, ਧੰਨਵਾਦ।